मैं तेरी मासी अवन तो मासी हाय किन्नी गर्मी है कम तो होर भी बथेरे पे ने करने वाले 10 मिनट आराम कर दी फिर करूँगी मेरा तो बुरा हाल हो गया गर्मी च ला सुखपाल तू तो भाई जी आराम नाल लीड़ा का ढेर लग्या पे अंदर कोई ना बेबे तू तो आनी है 10 मिनट मैं आराम कर ला एक तो गर्मी बाली है गोहा पत्थ के आई हाँ कम तो बेबे होर भी बथेरे पे ने करने वाले कम तो पई होने है उठना तो 12 बजे है संदेहा तो उठा नहीं जाता 12 बजे कितने बेबे 6 बजे तो मैं उठती हाँ उठती है 6 बजे चल उठ के लीड़े तो कितने सुस्ती फैलाई है सुस्ती नहीं बेबे मैं तो थक गई सी चल उठ कर दी हाँ तू ही सीधी करा मैं ले बुढ़ी का पता नहीं मेरे ना की बैर है जे पूछने वाला हो कपड़े तो मैं धोने ने तैं तैन धोने है जे 10 मिनट मंजे च पै जानी जरदी नहीं जमी भी मैनू आप सारा दिन मंजे तोड़ती है जमा तरस नहीं खाती उ बगानी की बगानी रहेगी ना मैं आटा गुन्ने पेगा मैं क्या ताजी ला दूं चला ये तो मैं ठंडियां ही हो जानी ने चला ला फिर यार लाऊं नहीं हां हां बस मैं लाऊं नहीं 2 मिनट बैठो तुसी किरण ने सौं गई बेबे होर पुत्त सुत्ती पई सी मैं ता तेरी स्कूटरी दा खड़का सुन के अख खुल गई सुपना आई जांदा सी तेरी मासी दा बंती दा अच्छा बेबे हां पुत्त जे मैं अपने ना निम्म थल्ले बैठी मैं ना गल्लां करदी ऐ जणो दी छोटी सी ना मैं कदे भी कम नूं हाथ नहीं लाउण दित्ता जदो असी कमारियां हुंदियां सी ते होर बेबे अपने कोले देख ला किन्ना किन्ना चिर ला जांदी तू तां इहनूं कदे कवली नहीं चक्कण दित्ती हां हां पुत्त बावा साल हो गए देख ला मरी नूं ऐ लगदा जिवें कल परसों दी गल है ते होर बेबे अपणियां दे जख्म तां सदा ताजे रहिंदे ने रोटी पकी पी खा लो बेबे रोटी पक गई मैं खा ला फिर है चंगा खा ले भांडे तो थू होते घंटा एक आराम कर दे ले पानी का भी डोरे दिन तो फर्श वजिए साफ पे आराम कर दिया घंटा मसा वेली मसा कम नहीं मेड़ी नेता की कर दी सुखपाल पैंती थी बेबे मैं घंटा कम नहीं मेड़िया हूँ पै जानी घंटा ल पैन की होया मंजा भर लेंदी नमार लिया पे कि बेबे मैं तो कहती थी मैं कली की भरूंगी मंजा जस्से आ जाने तो चलो उन्हें नाल ला लूंगी जाने भी हथ ने जे भर लेंगे ठंडे हुए ल मंजे ही भरना है कि पहाड़ों पत्थर लिया आ जाते एक जस्से एक मंजा तू आराम नाल बुन लेंगी कली बुनना बहुत औखा है एक मैं थकी पई हाँ मैं आखिर चल घंटा आराम कर लेनी नहीं चल उठ तू तेरा आराम ही नहीं मुकदा है घंटे च मंजा बुन देंगी एवं घेसर पट्टी जानी है बेजस्या बंती दी ना मैनू बुलाई याद आती है थोड़े जे दिनों तो मैनू रोज सुपने च दिसदी है अच्छा बेबे तू अपने दिमाग ना माड़ा मोटा होर पासे ला लिया कर मासी तेरे दिमाग की चढ़ी पई है तू पाठ पूठ कर लिया कर पुत कोठ तो बथेरी कर दी हाँ किसी वेले नहीं दिमाग चो गल निकलती होर पासे ध्यान ही नहीं जाता बेबे हुण की कर सकते हैं जो जिंदगी मासी की इन्नी लिखी सी जे तू हुण इन्ना दिल च खबोई रखेंगी तू आप बीमार होकर बह जाएगी चल मैं मानता है मासी नाल अपना प्यार वाला सीगा तेरे नाल तां कुछ ज्यादा ही सीगा हाँ ये तो तेरी गल सही है पुत्र पर की करा मेरे तो बस च नहीं गल कोई खबर है बेचारी कितने होगी किन्नी कौखी होगी ले बेबे एवं बहमा च नहीं पईदा हुंदा वह तो हुण मिट्टी होगी बेचारी बूटा है मासी का मुंडा हुण तू सोच चो निकल मासी दी चो एवं बीमार होके बह जाएगी लै आपकी मरी भैन औखी ना हो बड़ा फिक्र है बुढ़ी नू इत्थे जाऊंदी बगानी तीन तंग करदी है इत्थे कोई तरस नहीं करदी मैं भी तो किसी की भैन हाँ
चल बेबे कोई ना फिक्र ना करे कर तू और जा नहीं सुखपाल पानी का गिलास लिया के दे मैं लिया नहीं बेबे ले बेबे थोड़ा जहा होर लिया के दे भज के ले नहीं ले बेबे आए कर चौल बना के दे मैनू नून आले जी जा करी जांदा कोई ना मैं बना लूंगी बना के तो लवेंगी चक लिया चुग चाग ला नू गौने गुने चुग ला ए बुढ़ी ने तो मेरा लहू पी रखे एक मिनट भी टिकन नहीं देंदी एक मिनट तो बंदे ने टिक लैन दे भी आपदे वर्गी हुंदे ने सारे आप मौज ना पई रहूगी आपकी भैन मरी नूं किन्ने साल हो गए हजे भी वह फिक्र करती है मैं तो समझ नहीं लगती आ बुढ़ी तो किमें खड़ा छड़ावा मैं ये तो सकीमी वाली घंट है लै बुढ़ी हूँ तो तू ही मैं वहां फड़ फड़ बिठाया करेगी लै हूँ तो तेरी भैन बनती कम आऊ मेरे जानी है गाने चुकन तेन ले खड़ी हो ओ बड़े पता नहीं मेरे की हो जाता है अच्छा ही हो जाता है कदे कदे हो जाता है ठीक है हुण हाँ ठीक है हुण तो ये तो होर त्री चक्कर खा के डिग पी महा पता नहीं की गल होगी होर बेबे मैं तो आप डर गया मैं आई की हो गया इन्हू सुबह डॉक्टर दे ले चल दें जे तकलीफ है कोई ना ना ऊ तो मैं ठीक हाँ कदे कदे हो जानी हाँ ऊ मैं ना सब मासी के सुपने वाले आते हैं अच्छा तेन भी आते हैं मासी के सुपने लाहौर मैंने तो आप आने लग गए मैंने तो जमी उमी दुखती है तो बेबी भी ओदिया गल् करती रही है मैं तो लगता भी सुपना बन जाता कई बार गल् सुन के मैं तो पता नहीं मैंने तो आप आके कह दी है तू सुखपाल नहीं हैगी मैं आगी मैं समझा नहीं तो वह मैं आके कहूगी तू सुखपाल नहीं हैगी बंतो है बंतो तेरी सेहत तो ठीक है हाँ सेहत तो मेरी ठीक है मैं कहता पता नहीं यार मैं तो समझ नहीं आती मासी के सुपने किधर दी किधर आने लग गए तेन चल ठीक है यार मैं माड़ा जाया मैं सच च है ठीक है और हूँ देखी बुढ़ी भाई दी जाके दसूगा तो है बुढ़ी ने ले बेबे एक नवी गल सुना दी सुपाल ने तो कहती मैं तो सुपने च बंती मासी दिसदी है वे सौखा होर सुपाल कहती मैं सुपाल नहीं मैं तो बंती हाँ बंती ਇਹਦਾ ਕੀ ਮਤਲਬ ਹੋਇਆ ਕੀ ਪਤਾ ਹੁਣ ਕੀ ਮਤਲਬ ਹੋਇਆ ਮੈਨੂੰ ਤਾਂ ਆਪ ਨਹੀਂ ਕੋਈ ਬੇਤ ਜਿਹਾ ਲੱਗਦਾ ਪੁੱਛਾਂ ਤਾਂ ਸਹੀ ਸੁਖਪਾਲ ਨੂੰ ਹਾਂ ਦੇਖ ਨਹੀਂ ਸੁਖਪਾਲ ਸੱਚੀ ਤੈਨੂੰ ਸੁਪਨਾ ਆਇਆ ਤੇਰੀ ਮਾਸੀ ਦਾ ਬੰਤੀ ਦਾ ਸੁਪਨਾ ਨਹੀਂ ਬੇਬੇ ਮੈਨੂੰ ਤਾਂ ਸੁਪਨੇ ਆਏ ਸੀ ਮੈਨੂੰ ਤਾਂ ਨਿੱਤ ਦਿੰਦੀ ਹੈ ਬੰਤੀ ਮਾਸੀ ਸੁਪਨੇ 'ਚ ਅੱਛਾ ਬੜੀ ਹੈਰਾਨੀ ਦੀ ਗੱਲ ਹੈ ਤਾਂ ਨਾਲੇ ਪਹਿਲਾਂ ਜੱਸਾ ਦੱਸਦਾ ਸੀ ਮੈਨੂੰ ਵੀ ਤੂੰ ਸੁਖਪਾਲ ਨਹੀਂ ਹੈਗੀ ਹਾਂ ਬੇਬੇ ਉਹ ਮੈਨੂੰ ਕਹਿੰਦੀ ਹੈ ਵੀ ਤੂੰ ਸੁਖਪਾਲ ਨਹੀਂ ਹੈਗੀ ਬੰਤੀ ਹੈ ਇਹਦਾ ਕੀ ਮਤਲਬ ਹੋਇਆ ਫਿਰ ਕੀ ਪਤਾ ਬੇਬੇ ਵੇਖ ਲੈ ਮੈਨੂੰ ਤਾਂ ਉਹ ਦਿਸਦੀ ਹੁੰਦੀ ਸੀ ਹੁਣ ਤੈਨੂੰ ਵੀ ਦਿਸਣ ਲੱਗ ਗਈ ਮੇਰਾ ਤਾਂ ਉਹਦੇ ਨਾਲ ਬਾਹਲੀ ਪਿਆਰ ਸੀ ਸੁਖਪਾਲ ਪਤਾ ਹੈ ਬੇਬੇ ਮੈਨੂੰ ਸਾਰਾ ਪਤਾ ਹੈ ਉਰੇ ਆਉਂਦੀ ਹੁੰਦੀ ਸੀ ਪਤਾ ਨਹੀਂ ਕਿੱਥੇ ਵੱਸਦੀ ਹੈ ਮੇਰੀ ਭੈਣ ਚੱਲ ਬੇਬੇ ਬਹਿਰੂ ਬਹਿਰੂ ਕਰਿਆ ਕਰ ਤੂੰ ਕਰਦੀ ਹੁੰਦੀ ਆ ਪਹਿਲਾਂ ਹੋਰ ਕੀ ਕੁਛ ਕਹਿੰਦੀ ਤੀ ਤੈਨੂੰ ਬਸ ਹੋਰ ਤਾਂ ਕੁਛ ਨਹੀਂ ਕਿਹਾ ਆਹ ਗੱਲ ਕਹਿ ਕੇ ਮੇਰੇ ਕੋਲ ਬੈਠੀ ਰਹਿੰਦੀ ਹੈ ਫਿਰ ਉਹਦੇ ਨੂੰ ਮੇਰਾ ਸੁਪਨਾ ਟੁੱਟ ਜਾਂਦਾ ਬਸ ਮੇਰੇ ਨਾਲ ਤਾਂ ਬਹੁਤ ਗੱਲਾਂ ਕਰਦੀ ਹੈ ਸੁਖਪਾਲ ਨਹੀਂ ਸੁਖਪਾਲ ਕੀ ਹੋ ਗਿਆ ਤੈਨੂੰ ਕੀ ਹੋ ਗਿਆ ਬੇ ਜੱਸੇ ਜੱਸੇ ਆਈ ਭੱਜ ਕੇ ਸੁਖਪਾਲ ਸੁਖਪਾਲ ਕੁਛ ਨਹੀਂ ਹੋਇਆ ਬੇਬੇ ਮੈਨੂੰ ਤਾਂ ਕੁਛ ਨਹੀਂ ਹੋਇਆ ਕੀ ਹੋ ਗਿਆ ਬੇਬੇ ਪਤਾ ਨਹੀਂ ਕੀ ਹੋ ਗਿਆ ਸੁਖਪਾਲ ਨੂੰ ਨਾ ਨਾ ਕੁਛ ਨਹੀਂ ਹੋਇਆ ਬਸ ਉਹਦੇ ਵਾਂਗੂ ਹੋ ਗਈ ਤੀ ਲੈ ਤੈਨੂੰ ਕਿੰਨੇ ਵਾਰੀ ਤਾਂ ਕਿਹਾ ਵੀ ਦਵਾਈ ਦਵਾ ਲਿਓ ਨਾ ਮਰੇ ਬੰਦੇ ਨੂੰ ਕੀ ਦਵਾਈ ਦਵਾਵੇਂਗਾ ਕੀ ਮਤਲਬ ਮੈਂ ਤੇਰੀ ਮਾਸੀ ਆ ਬੰਤੋ ਮਾਸੀ ਹੈ ਬੰਤੀ ਹਾਂ ਤੇਰੀ ਛੋਟੀ ਭੈਣ ਆ ਬੰਤੀ ਬੰਤ ਤੂੰ ਤਾਂ ਸੁਖਪਾਲ ਹੈ ਕੋਈ ਸੁਖਪਾਲ ਸੁਖਪੂਲ ਨਹੀਂ ਹੈਗੀ ਬੰਤਾ ਮੈਂ ਤਾਂ ਬੰਤ ਮੋਹ ਤੋੜ ਗਈ ਤੂੰ ਹੁਣ ਵੱਡੀ ਹੈ ਭੈਣੇ ਮੋਹ ਤੋੜ ਗਈ ਮੋਹ ਤਾਂ ਕਿਉਂ ਤੋੜਿਆ ਭੈਣੇ
तू मेरी छोटी भैन है बंती। मैं तेरी बहुत ज्यादा आंदी थी भैने, हुण मैं धरती ते आ गई। की पकाई मारी है नी सुपर? मैं तेरी मासी हां, सुपार सुपूर नहीं हैगी। ले देख ले बड़ी है भैने, ये मासी नु भी भूली बैठे। सुखपाल सुखपाल आ रखे भैने ने, मैनू पछाणदा ही नहीं है। सुखपाल ए घर आली का नाम है बंतो, जिदे च तू आ गई। सुखपाल है वो जसे सुखपाल च कासर आ गई तेरी मासी दी बंतो दी। ਹੁਣ ਕੀ ਬਣੂਗਾ ਬੇਬੇ? ਬਣਨਾ ਕੀ ਸੀ ਬਣ ਜਾ, ਮੈਂ ਤੁਹਾਨੂੰ ਮਿਲਣ ਆਈ ਆ, ਤੁਸੀਂ ਕਦਰ ਹੀ ਨਹੀਂ ਕਰਦੇ ਮੇਰੀ। ਨਾ ਭੈਣੇ, ਕਦਰ ਕਿਉਂ ਨਹੀਂ ਕਰਦੇ, ਮੈਂ ਤਾਂ ਤੈਨੂੰ ਯਾਦ ਕਰਦੀ ਰਹੀ ਆ ਬੰਤੇ। ਕੋਈ ਨਾ ਬੱਡੀ ਆ ਭੈਣੇ, ਫਿਕਰ ਨਾ ਕਰ, ਮੈਂ ਤੇਰੇ ਕੋਲ ਹੀ ਆ ਹੁਣ। ਠੀਕ ਹੈ ਤੂੰ ਆਰਾਮ ਕਰ, ਮੈਂ ਚਾਹ ਕਰਦੀ ਆ। ਠੀਕ ਹੈ ਧਰ ਲੈ ਪੁੱਤ। ਯਾਰ ਪੁੱਤ ਜੱਸੇ ਪਾਦੀ ਮੇਰੇ ਵਾਸਤੇ ਤਾਂ ਚੰਗਾ ਪੈ, ਪੱਤੀ ਪੀਣੀ ਹੁੰਨੀ ਆ। ਚੰਗਾ ਚੰਗਾ ਚੱਲ ਜੱਸੇ, ਆ ਜਾ ਤੇਰੀ ਮਾਸੀ ਨੂੰ ਆਰਾਮ ਕਰਨ ਦੇ। ले बेबे तो बड़ी माड़ा हो गया कम नो। ना ना पुत्तो, वो तो बेचारी अपने वास्ते आई है इथे। ते बेबे नुकसान ना किते सुपाल दा करदे कोई किते? ना ना कोई नुकसान नहीं करदी, ओ कड़ा उपरी है बेचारी कोई। उपरी कसरी है बेबे? कोई उपरी नहीं हैगी, ए तो तेरी मासी हुई है, ए तो परमात्मा दी कृपा होगी बेचारी मिलन आ गई आपां नूं। ता ही बेबे सुपने जाके कहंदी हुंदी सी सुपाल नूं, तू सुपाल नहीं हैगी, तू तां बंतो है। हां पुत्त, मैं भी यही सोचदी हुंदी थी वी इहदा की मतलब होया। ਮੈਨੂੰ ਤਾਂ ਡਰ ਜਿਹਾ ਲੱਗ ਜਾਂਦਾ ਬੇਬੇ। ਬੇ ਮੈਨੂੰ ਤਾਂ ਕੋਈ ਡਰ ਨਹੀਂ ਲੱਗਦਾ, ਮਸਾਂ ਤਾਂ ਮੇਰੀ ਭੈਣ ਆਈ ਹੈ। ਮਸਾਂ ਤਾਂ ਆਈ ਹੈ ਬੇਬੇ, ਫਿਰ ਸੁਪਾਲ ਦਾ ਵੀ ਖੜਾ ਛਡਾਉਣਾ ਆਪਾਂ। ਬੇ ਕੋਈ ਨਹੀਂ ਛੁੱਟ ਜੂਗਾ ਖੇੜਾ, ਦੇਖ ਲੈ। ਲੈ ਮੈਂ ਤਾਂ ਹੋਰ ਹੀ ਗੱਲਾਂ 'ਚ ਉਲਝ ਗਈ, ਮੈਂ ਤਾਂ ਦੁੱਧ 'ਚ ਪੱਤੀ ਪਾ ਕੇ ਦੇਣੀ ਆ ਭੈਣ ਨੂੰ। ਕਿਵੇਂ ਆ ਵੱਡੀ ਭੈਣੇ, ਫਿਰ ਕਿੰਨਾ ਕੁ ਯਾਦ ਕਰਦੀ ਤੂੰ ਮੈਨੂੰ? ਪੁੱਛ ਨਾ ਭੈਣੇ, ਮੈਂ ਤਾਂ ਤੁਹਾਨੂੰ ਬਹੁਤ ਹੀ ਯਾਦ ਕਰਦੀ ਸੀ, ਤੇਰੇ ਤਾਂ ਮੈਨੂੰ ਸੁਪਨੇ ਵੀ ਆਉਂਦੇ ਸੀ। ਸੁਪਨੇ ਤਾਂ ਮੇਰੇ ਇਹਨੂੰ ਵੀ ਆਉਣ ਲੱਗ ਗਏ ਸੀ ਜਿਹਦੇ ਵਿੱਚ ਆ ਮੈਂ। ਹਾਂ ਹਾਂ ਆਉਣ ਲੱਗ ਗਏ ਸੀ ਇਹਨੂੰ। ਇਹ ਤਾਂ ਮੈਂ ਜਾਣ ਕੇ ਇਹਦੇ ਸੁਪਨੇ 'ਚ ਆਉਂਦੀ ਸੀ, ਤੈਨੂੰ ਮਿਲਣਾ ਸੀ ਨਾ ਇਹਦੇ ਵਿੱਚ ਵੜ ਕੇ ਫਿਰ ਮੈਂ। ਅੱਛਾ ਅੱਛਾ, ਮਰਨ ਤੋਂ ਬਾਅਦ ਕਿੱਥੇ ਰਹਿੰਦੀ ਸੀ ਭੈਣੇ ਤੂੰ? ਮੈਨੂੰ ਤਾਂ ਭੈਣੇ ਸਵਰਗ 'ਚ ਘਰ ਮਿਲਿਆ ਸੀ, ਮੇਰਾ ਤੇਰੇ ਬਿਨਾਂ ਕਿੱਥੇ ਜੀ ਲੱਗਦਾ ਸੀ, ਤਾਂ ਹੀ ਮੈਂ ਇੱਥੇ ਆ ਗਈ ਫਿਰ। ਠੀਕ ਹੈ ਠੀਕ ਹੈ, ਤੇਰੇ ਮੁੰਡੇ ਦੀ ਵੀ ਯਾਦ ਆਉਂਦੀ ਹੋਣੀ ਬੂਟੇ ਦੀ। ਬੂਟੇ ਹੀ ਤਾਂ ਭੈਣੇ ਆਉਂਦੀ ਹੈ, ਪਰ ਤੇਰੀ ਵਾਲੀ ਆਉਂਦੀ ਹੈ, ਆਪਣਾ ਦੋਨਾਂ ਦਾ ਵਾਲਾ ਪਿਆਰ ਸੀ ਨਾ। ਹਾਂ ਹਾਂ ਭੈਣੇ, ਚੱਲ ਕੁੜੀ ਦੇ ਭਾਂਡੇ ਵੀ ਧੋ ਦਾਂ ਵਿਚਾਰੀ ਦੇ, ਇਹਦੇ ਕੰਮ ਤਾਂ ਹੁਣ ਕਰਨੇ ਹੀ ਪੈਣਗੇ ਜਦੋਂ ਇਹਦੇ ਰਾਹੀਂ ਮਿਲਣ ਆਈ ਹਾਂ ਮੈਂ। ਨਾ ਨਾ ਭੈਣੇ, ਇਹ ਨਹੀਂ ਹੋ ਸਕਦਾ, ਅੱਗੇ ਮੈਂ ਤੈਨੂੰ ਕਦੇ ਕੰਮ ਕਰਨ ਦਿੱਤਾ? ਮੈਂ ਆਪੀ ਧੋ ਲੂੰ। ਦੇਖ ਲੈ ਭੈਣੇ। ਨਾ ਮੈਂ ਤਾਂ 5 ਮਿੰਟਾਂ 'ਚ ਧੋ ਦੂੰ ਭੈਣੇ। ਤੂੰ ਵੀ ਬੁੜੀ ਹੁਣ ਲੋਟ ਆਈ ਹੈ, ਬਹੁਤ ਠਿੱਠ ਕਰਿਆ ਤਾਂ ਮੈਨੂੰ। ਸੁਪਾਲ ਮਾਸੀ ਹੈ ਤੇਰੀ? ਹਾਂ ਮਾਸੀ। ਹਾਂ ਦੱਸ ਪਾਣ ਜੇ ਲੀੜੇ ਜੇ ਸੀ ਧੋਣ ਵਾਲੇ। ਲੀੜੇ ਦੀ ਕਿਹੜੀ ਗੱਲ ਹੈ, ਹੁਣ ਧੋ ਦਾਂ ਨਹੀਂ ਆ। ਨਾ ਨਹੀਂ ਤੂੰ ਪੈ ਜਾ ਆਰਾਮ ਨਾਲ, ਪੈ ਆਪੀ ਧੋ ਦੂੰ। ਚੱਲ ਫਿਰ ਠੀਕ ਹੈ ਵੱਡੀ ਹੈ ਭੈਣੇ। ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ ਪੁੱਤ, ਜੀ ਆਉਂਦਾ ਵੱਸਦਾ ਹੈ, ਬਹਿ ਜਾ। ਮਾਸੀ ਮੈਂ ਸੁਣਿਆ ਭਾਬੀ 'ਚ ਬੇਬੇ ਆਈ ਆ। ਹਾਂ ਪੁੱਤ ਬੂਟਿਆ, ਆਪਣੇ ਜੱਸੇ ਦੇ ਘਰ ਵਾਲੀ 'ਚ ਹਾਂ ਬੰਤੀ ਆਈ ਆ ਆਪਣੀ, ਤੇਰੀ ਬੇਬੇ। ਅੱਛਾ ਸਤਿ ਸ਼੍ਰੀ ਅਕਾਲ ਭਾਬੀ। ਮਾਣਾ ਮਸ਼ਕਰੀਆਂ ਕਰਦਾ ਪੁੱਤ? ਨਾ ਨਾ ਬੇ, ਬੇਬੇ ਕਹੇ ਇਹਨੂੰ, ਤੇਰੀ ਬੇਬੇ ਹੈ। ਬੇ ਹੋਰ ਪੁੱਤ ਤੇ ਦਾਦਾ ਦੀ ਠੀਕ ਨੇ ਸਾਰੇ? ਹਾਂ ਬੇਬੇ ਠੀਕ ਨੇ। ਡਰਦਾ ਕਿਉਂ ਪੁੱਤ, ਮੈਂ ਤੇਰੀ ਬੇਬੇ ਆ, ਬਥੇਰੀ ਯਾਦ ਆਉਂਦੀ ਉਸਤੇ ਤੇਰੀ, ਜੀ ਕਰਦਾ ਤੈਨੂੰ ਉੱਥੇ ਬੁਲਾ ਲਾਂ। ਨਹੀਂ ਬੰਤੀਏ ਭੈਣੇ, ਸੁੱਖ ਨਾਲ ਇਹਨੂੰ ਕਿਉਂ ਬੁਲਾਉਣਾ ਉੱਤੇ? ਨਹੀਂ ਮੇਰਾ ਜੀ ਨਹੀਂ ਲੱਗਦਾ ਸੀ ਭੈਣੇ ਆਪਦੇ ਪੁੱਤ ਬਿਨਾ। ਮਾਸੀ ਤਾਂ ਕਮਾਲ ਹੋ ਗਈ ਸੱਚੀ, ਬੇਬੇ ਵਾਂਗੂ ਗੱਲਾਂ ਕਰਦੀ ਆ। ਬੇਬੇ ਵਾਂਗੂ ਨਹੀਂ ਪੁੱਤ, ਬੇਬੇ ਹੀ ਆ ਤੇਰੀ। ਹਾਂ ਹਾਂ ਬੇਬੇ, ਉਹ ਤਾਂ ਠੀਕ ਆ। ਬੁੱਢਾ ਰਿਹਾ ਪਤਾ ਨਹੀਂ ਕੌਣ ਬੋਲੀ ਜਾਂਦਾ। ਕਿਵੇਂ ਭਾਈ ਜੱਸੇ? ਠੀਕ ਹੈ ਵਧੀਆ ਵਧੀਆ, ਬਹਿ ਜਾ। ਹੋਰ ਸੁਣਾ ਬੁੱਟੇ? ਬਸ ਵਧੀਆ ਠੀਕ ਆ ਬਾਈ, ਬੇਬੇ ਦਾ ਪਤਾ ਲੱਗਾ ਸੀਗਾ, ਮਿਲਣ ਆ ਗਿਆ। ਅੱਛਾ ਚੱਲ ਵਧੀਆ ਕਰਿਆ, ਸੁਪਾਲ ਝਾ ਰਹੀ ਹੈ ਬੇਬੇ ਖਾਸੇ ਦਿਨਾਂ ਦੀ। ਹੋਰ ਬੇਬੇ ਬਾਪੂ ਵੀ ਉੱਥੇ ਹੁੰਦਾ ਫਿਰ ਤੇਰੇ ਕੋਲ? ਬੇ ਨਾ ਪੁੱਤ, ਤੇਰਾ ਬਾਪੂ ਤਾਂ ਨਰਕਾਂ 'ਚ ਰੱਖਿਆ ਹੋਇਆ ਹੈ। ਨਾ ਬੇਬੇ, ਉਹਨੂੰ ਕਿਉਂ ਨਰਕਾਂ 'ਚ ਰੱਖਿਆ ਫਿਰ? ਪਤਾ ਨਹੀਂ, ਧਰਮ ਰਾਜ ਕਹਿੰਦਾ ਉਹਨੇ ਪਾਪ ਵਾਲੇ ਘਰੇ ਨੂੰ ਨਰਕਾਂ 'ਚ ਰੱਖੋ।
हाँ कहिंदे ने बापू लोकां नाल ठगियां बहुत मारदा रहा ताइयों नरकां च रखिया उहनूं। ताही पुत्त चल मैं चाह बना के लैनी हूं तेरे वास्ते। नहीं बह जा मंतीए मैं आप ही लियानी बना के। नहीं आए तेरी बड़ी है भैने मैंने दूध च पत्ती पा के लिया दी गवा च। ठीक है ठीक है। मासी तेनू याद तो बहुत आती हो बूटे की उ। हाँ हाँ पुत याद तो बथेरी आई कि मैं नाल लेके जाऊंगा। क्यों बेबे जी लैन दे मैनू होर मैं नहीं जाना तेरे नाल। बे लै पुत तू मोह ही तोड़ गया मां नाल। आए ना कर बुटिया मासी नू जवाब ना दे बग जी तू इहदे नाल। आई किवें बग जा यार मासी गाह कनेडा चले भी नाल बग जा मैं तो गलती कर बैठा मिलन आ के। बे लै पुत तू कहीं नहीं गल्ला करन लग गया हुण तू। क्यों करा ना बेबे तू तो मैं मारन फिर मैं मूँह नहीं मिलना आता तेन अगे तो। बे पुत मेरा जी नहीं लगता उ तेरे तो बिना मैं तेन ता कहता। गाइयां ने मझा होनी तेरे खुदियां ने ਵੀ ਦੁੱਧ ਪੀਊਂਗੀ ਉੱਥੇ ਤੈਨੂੰ ਪਤਾ ਤਾਂ ਹੈਗਾ ਪਹਿਲੇ ਦਿਨ ਮੈਂ ਮੱਝ ਦਾ ਦੁੱਧ ਪੀਂਦੀ ਹਾਂ ਗਾਈਆਂ ਦਾ ਮੈਂ ਕਿੱਥੇ ਆਖਰ ਤੇਰੇ ਲਿਆਉਣੀ ਆ। ਨਹੀਂ ਭੈਣੇ ਉਹ ਤੁਹਾਡੀ ਮੱਝ ਦਾ ਦੁੱਧ ਬਲਾ ਸਵਾਦ ਹੈ। ਭੈਣੇ ਬੂਟਾ ਪਤਾ ਨਹੀਂ ਕਾਹਤੋਂ ਭੱਜ ਗਿਆ ਚੁੱਪ ਜਾ ਹੋ ਕੇ। ਨਹੀਂ ਭੈਣੇ ਪੁੱਛਣਾ ਮੈਂ ਉਹਨੂੰ ਨਾਲ ਲਿਜਾਣ ਵਾਲੀ ਗੱਲ ਕਰਤੀ ਨਾ ਬਸ ਐਂ ਡਰ ਕੇ ਭੱਜ ਲਿਆ। ਅੱਜ ਕੱਲ੍ਹ ਤੈਨੂੰ ਪਤਾ ਹੀ ਹੈ ਭੈਣੇ ਪੁੱਤ ਕਪੁੱਤ ਹੋ ਗਏ। ਇਹ ਤਾਂ ਗੱਲ ਤੇਰੀ ਸਹੀ ਹੈ ਭੈਣੇ ਮਰਿਆ ਨਾਲ ਕੌਣ ਮਰਦਾ। ਹੋਰ ਹੁਣ ਤੂੰ ਕਿਹੜਾ ਮਰੀ ਸੀ ਮੇਰੇ ਪਿੱਛੇ। ਉਹ ਤਾਂ ਗੱਲ ਤੇਰੀ ਠੀਕ ਹੈ ਬੰਤੀ ਪਰ ਮੈਨੂੰ ਤੇਰੀ ਯਾਦ ਤਾਂ ਆਉਂਦੀ ਸੀ। ਕੱਲਾ ਯਾਦ ਹੀ ਕਰਦੀ ਰਹੀ ਮਗਰ ਤਾਂ ਆਈ ਨਾ। ਮੈਂ ਤੈਨੂੰ ਡੀਕਦੀ ਰਹੀ ਭੈਣ ਅੱਜ ਵੀ ਆਈ ਅੱਜ ਵੀ ਆਈ। ਤੂੰ ਕਿਹੜਾ ਨੇੜੇ ਸੀ ਭੈਣੇ ਮੈਂ ਕਾਰ ਰਾਹੀਂ ਆ ਜਾਂਦੀ। ਕਾਰ ਰਾਹੀਂ ਆ ਸਕਦੀ ਸੀ ਕਿਹੜਾ ਆ ਨਹੀਂ ਸਕਦੀ ਸੀ। ਉਹ ਕਿਵੇਂ ਭੈਣੇ ਨਾ ਬਥੇਰੀਆਂ ਕਾਰਾਂ ਚੱਲਦੀਆਂ ਨੇ ਕਿਸੇ ਨਾ ਕਿਸੇ ਦੇ ਥੱਲੇ ਆ ਜਾਂਦੀ ਆਪੇ ਪਹੁੰਚ ਜਾਂਦੀ ਮੇਰੇ ਕੋਲੇ। ਛੱਡ ਨਹੀਂ ਭੈਣੇ ਇਹ ਗੱਲ ਤੂੰ ਮੇਰੇ ਕੋਲੇ ਇੱਥੇ ਹੀ ਰਹਿ। ਨਹੀਂ ਭੈਣੇ ਮੈਂ ਤਾਂ ਲੱਤਾਂ ਹੀ ਵਾਲੀਆਂ ਦੁਖੀ ਜਾਂਦੀਆਂ ਨੇ ਜੇ ਮਾੜੀਆਂ ਜੇ ਘੁੱਟ ਦੇ। ਲੈ ਭੈਣੇ ਮੈਂ ਤਾਂ ਹੁਣ ਘੁੱਟ ਦਿੰਦੀ ਹਾਂ ਪੈ ਸਹੀ। ਜਿਉਂਦੀ ਰਹਿ ਨਹੀਂ ਵੱਡੀਏ ਭੈਣੇ ਆਰਾਮ ਜਾ ਲਿਆ ਤਾ ਮੈਨੂੰ। ਸੁੱਕੀ ਪਈ ਹੈ ਜਮੀ। ਕਮਲਾਈ ਪਈ ਹੈ ਬੇਬੇ ਸਬਜ਼ੀ ਤਾਂ ਸਾਰੀ। ਹੋਰ ਗੁੱਡਿਆ ਹੈ ਪੁੱਤ। ਹਾਂ ਇੱਥੇ ਟੂਟੀ ਛੱਡ ਦਿਆ ਕਰੋ ਜਦੋਂ ਆਉਂਦੀ ਹੁੰਦੀ ਹੈ ਫਾਲਤੂ। ਬੇ ਪੁੱਤ ਮੈਂ ਤਾਂ ਡੱਗੀ ਵੀ ਭਰਨੀ ਭੁੱਲ ਜਾਂਦੀ ਹਾਂ। ਬੇ ਜੱਸੇ ਪੁੱਤ ਪਾਣੀ ਲੈ ਕੇ ਆਵਾਂ। ਲਿਆ ਦੇ ਮਾਸੀ। ਬੰਤੀ ਹੈ ਮੈਂ ਲਿਆ ਦਿੰਦੀ ਹਾਂ। ਨਹੀਂ ਮੈਂ ਲਿਆ ਦਿੰਦੀ ਹਾਂ। ਨਹੀਂ ਬੰਤੀ ਹੈ ਤੂੰ ਨਹੀਂ ਲਿਆਉਣਾ ਮੈਂ ਲਿਆ ਦਿੰਦੀ ਹਾਂ। ਮੈਂ ਲਿਆਉਣਾ ਨਹੀਂ ਭੈਣੇ ਤੂੰ ਬੈਠੀ ਹੈ। ਨਹੀਂ ਨਹੀਂ ਤੂੰ ਬੈਠ। ਸੁਪਾਲ ਮਾਸੀ ਮੈਂ ਨੰਬਰਦਾਰਾਂ ਦੇ ਕੱਲ ਨੂੰ ਭੋਗ ਤੇ ਜਾਣਾ ਮੇਰਾ ਕੁੜਤਾ ਪਜਾਮਾ ਕਰ ਦੇਂਗੀ ਪ੍ਰੈਸ ਚਿੱਟਾ। ਹਾਂ ਹਾਂ ਭਾਣ ਜਾ ਕਰੂੰ ਕਿਉਂ ਨਹੀਂ ਕਰੂੰਗੀ ਪਰ ਤੇਰੀ ਮਾਂ ਦੇ ਸਾਹਮਣੇ ਨਾ ਕਹੀ। ਉਹਨੇ ਕਰਨ ਨਹੀਂ ਦੇਣੇ ਮੈਨੂੰ ਕਹੂਗੀ ਮੈਂ ਕਰਕੇ ਦਿੰਦੀ ਹਾਂ ਤੈਨੂੰ ਨਹੀਂ ਵਧੀਆ ਆਉਂਦੇ। ਬਸ ਠੀਕ ਹੈ ਮਾਸੀ। ਲੈ ਪੁੱਤ ਪਾਣੀ। ਲਿਆ ਬਈ। ਬੇਜੱਸੇ ਪੁੱਤ ਚਕਾਈ ਪੁੱਤ ਪੱਠਲ। ਕੀ ਬੇਬੇ ਯਾਰ ਤੂੰ ਵੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈ ਅੱਠ ਵਾਰ ਤੂੰ ਵਿਹਲੀ ਰਹਿੰਦੀ ਹੈਗੀ। ਬਈ ਹੋਰ ਪੁੱਤ ਕੀ ਕਰਾਂ ਮੈਂ ਤਾਂ ਉਹਦੀ ਭੈਣ ਤੋਂ ਪਹਿਲਾਂ ਨਹੀਂ ਕਦੇ ਕੰਮ ਕਰਾਇਆ ਵਿਚਾਰੀ ਤੋਂ ਹੁਣ ਕਿੱਥੇ ਕਰਾਵਾਂ ਫਿਰ ਮੈਂ ਆਪ ਹੀ ਕਰ ਲੂੰਗੀ। ਡੇਢ ਮਹੀਨਾ ਹੋ ਗਿਆ ਬੇਬੇ ਮਾਸੀ ਤਾਂ ਜਾਣ ਦਾ ਨਾਂ ਹੀ ਨਹੀਂ ਲੈਂਦੀ। ਬਈ ਚੱਲ ਪੁੱਤ ਕੋਈ ਨਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਕਿਵੇਂ ਪੁੱਤ ਜੱਸੇ। ਹੋਰ ਜੱਸੇ ਪੁੱਤ ਠੀਕ ਹੈ ਤੂੰ। ਹਾਂ ਤਾਂ ਜੀ ਠੀਕ ਹੈ। ਸ਼ੂਗਰ ਠੀਕ ਹੈ ਤੁਹਾਡੀ। ਸ਼ੂਗਰ ਤਾਂ ਠੀਕ ਹੈ ਪੁੱਤ ਦਵਾਈ ਦਵੂਈ ਖਾਈ ਜਾਂਦੀ ਹਾਂ। ਅਤੇ ਭੈਣ ਜੀ ਦਾ ਕੀ ਹਾਲ ਹੈ ਅਤੇ ਸੁਖਪਾਲ ਕਿਵੇਂ ਹੈ। ਸੁਖਪਾਲ ਤਾਂ ਤਾਈ ਬਸ ਠੀਕ ਹੀ ਹੈ। ਠੀਕ ਹੈ ਕੀ ਗੱਲ ਪੁੱਤ। ਤਾਈ ਉਹਦੇ 'ਚ ਮੇਰੀ ਮਾਸੀ ਦੀ ਕਸਰ ਆ ਗਈ। ਮਾਸੀ ਦੀ ਕਸਰ? ਹਾਂ ਤਾਈ। ਕਸਰ ਕੁਸਰ ਕੋਈ ਨਹੀਂ ਹੁੰਦੀ ਪੁੱਤ ਤੂੰ ਕਿਹੜੇ ਚੱਕਰਾਂ 'ਚ ਪਿਆ ਫਿਰਦਾ। ਨਹੀਂ ਹੈਗੀ ਹੈ ਸੱਚੀ ਤਾਈ। ਕੋਈ ਨਾ ਮੈਂ ਆਥਣੇ ਘਰੇ ਆਉਂ ਪੁੱਤ ਮੈਂ ਕਰੂੰ ਸੁਖਪਾਲ ਨੂੰ ਠੀਕ। ਅੱਛਾ ਤਾਈ ਫਿਰ ਤਾਂ ਵਧੀਆ ਹੋ ਜੂਗਾ। ਚੱਲ ਮੈਨੂੰ ਤਾਂ ਸੁਖਪਾਲ ਨੂੰ ਮਾਸੀ ਕਹਿਣਾ ਪੈਂਦਾ। ਉਧਰੋਂ ਬੇਬੇ ਤੋਂ ਮੇਰੀ ਮਾਸੀ ਛੋਟੀ ਸੀ ਕੋਈ ਕੰਮ ਨਹੀਂ ਕਰਨ ਦਿੰਦੀ ਸੀ ਬੇਬੇ ਮਾਸੀ ਨੂੰ। ਹੁਣ ਬੇਬੇ ਸਾਰਾ ਦਿਨ ਘਰ ਦਾ ਕੰਮ ਆਪ ਕਰਦੀ ਹੈ ਸੁਖਪਾਲ ਨੂੰ ਹੁਣ ਕੋਈ ਕੰਮ ਨਹੀਂ ਕਰਨ ਦਿੰਦੀ। ਕਹਿੰਦੀ ਮੇਰੀ ਛੋਟੀ ਭੈਣ ਹੈ ਮੈਂ ਤੈਨੂੰ ਕੰਮ ਕਦੇ ਲਾਇਆ ਨਹੀਂ ਸੀਗਾ। ਜਿਉਂ ਮੈਂ ਵਿਆਹ ਹੋਇਆ ਬੇਬੇ ਨੇ ਤਾਂ ਕੰਮ ਛੱਡਤਾ ਸੀਗਾ ਕੰਮ ਹੀ ਨਹੀਂ ਕਦੇ ਕਰਿਆ ਸੀ ਹੁਣ ਉਹਨੂੰ ਔਖਾ ਹੋ ਰਿਹਾ ਕਰਨਾ। ਮੈਂ ਆਥਣੇ ਆਉਂਦੀ ਹਾਂ ਪੁੱਤ ਘਰੇ। ਠੀਕ ਹੈ ਫਿਰ ਦੇਖਦੇ ਹਾਂ। ਠੀਕ ਹੈ ਠੀਕ ਹੈ ਠੀਕ ਹੈ ਤਾਈ।
ਚੰਗਾ ਤੇ ਕਰਿਓ ਭੈਣ ਜੀ। ਹਾਂ ਭੈਣ ਜੀ ਆਜੋ ਆਜੋ। ਸੁਖਪਾਲ ਕਿਵੇਂ ਪੁੱਤ? ਇਹ ਬੁੜੀ ਕੌਣ ਆ ਵੱਡੀ ਏ ਭੈਣੇ? ਹੁਣ ਬੁੜੀ ਨੂੰ ਭੁੱਲ ਗਈ ਤੂੰ? ਇਹਦੇ ਚ ਭੈਣ ਜੀ ਮੇਰੀ ਭੈਣ ਦੀ ਕਸਰ ਹੈ। ਮੈਨੂੰ ਦੱਸਤਾ ਸੀ ਜੱਸੇ ਨੇ ਸਾਰਾ ਕੁਛ। ਬੈਠੋ ਭੈਣ ਜੀ ਬੈਠੋ। ਆ ਗਿਆ ਜੱਸੇ ਪੁੱਤ? ਹਾਂ ਜੀ ਹਾਂ ਜੀ। ਮੈਂ ਆਖਿਆ ਮੈਂ ਵੀ ਮਿਲ ਕੇ ਆਵਾਂ ਤੇਰੀ ਮਾਸੀ ਨੂੰ। ਹਾਂ ਕੀ ਹੋਇਆ ਸੁਖਪਾਲ ਤੈਨੂੰ? ਸੁਖਪਾਲ ਨੀ ਬੰਤੀ ਆ ਮੈਂ ਬੰਤੀ। ਅੱਛਾ ਦਿਸਦੀ ਤਾਂ ਹੈ ਨੀ ਕਿਤੇ, ਬਾਜ ਵੀ ਸੁਖਪਾਲ ਦੀ ਹੈ। ਗੱਲ ਦੱਸ ਪੁੱਤ ਕੀ ਹੈ? ਮੈਨੂੰ ਤੇਰੀ ਸਮਝ ਨੀ ਆਉਂਦੀ, ਤੂੰ ਕੀ ਸੁਖਪਾਲ ਸੁਖਪਾਲ ਲਾਈ ਹੈ ਜਦੋਂ ਮੈਂ ਤੈਨੂੰ ਕਹਿਤਾ ਬੰਤੀ ਆ ਮੈਂ ਤਾਂ ਬੰਤੀ ਆ। ਅੱਛਾ ਫਿਰ ਤੂੰ ਹੁਣ ਐ ਨੀ ਮੰਨਦੀ। ਪੁੱਤ ਸਾਨੂੰ ਆਇਆ ਨੂੰ 5 ਸਾਲ ਹੋਏ ਨੇ ਪਿੰਡ ਚ, ਪੁਰਾਣੇ ਪਿੰਡ। ਪੁੱਤ ਮੈਂ 5-6 ਸਾਲ ਤਰਕਸ਼ੀਲ ਸੁਸਾਇਟੀ ਚ ਰਹੀ ਆ। ਸੁਖਪਾਲ ਚ ਪੁੱਤ ਕੋਈ ਕਸਰ ਕੁਸਰ ਨੀ, ਜਾਂ ਤਾਂ ਇਹਨੂੰ ਕੋਈ ਬਿਮਾਰੀ ਹੈ ਜਾਂ ਫਿਰ ਇਹ ਨਾਟਕ ਕਰਦੀ ਹੈ। ਅੱਛਾ ਤਾਈ। ਹਾਂ ਪੁੱਤ। ਨਾ ਭੈਣ ਜੀ ਇਹ ਤਾਂ ਮੇਰੀ ਭੈਣ ਹੈ। ਕਹੇ ਜੇ ਵਹਿਮਾਂ ਚ ਪੈ ਗਈ ਭੈਣੇ ਤੂੰ? ਮਰਨ ਤੋਂ ਬਾਅਦ ਤਾਂ ਬੰਦਾ ਮਿੱਟੀ ਹੋ ਜਾਂਦਾ, ਜਦੋਂ ਬੰਦੇ ਦਾ ਕੋਈ ਨਾਂ ਨਿਸ਼ਾਨ ਨਾ ਰਿਹਾ ਦੁਬਾਰੇ ਬੰਦਾ ਕਿਵੇਂ ਆਜੂ? ਕਸਰ ਕੁਸਰ ਕੋਈ ਨੀ ਹੁੰਦੀ, ਬੰਦਾ ਤਾਂ ਯਾਦਾਂ ਚ ਹੀ ਰਹਿੰਦਾ। ਤਾਈ ਸੁਖਪਾਲ ਦਾ ਕੀ ਕਰੀਏ ਫਿਰ? ਪੁੱਤ ਇਹਨੂੰ ਤਾਂ ਮੈਨੂੰ ਐ ਲੱਗਦਾ ਕੋਈ ਮਾਨਸਿਕ ਰੋਗ ਹੈ। ਹਾਂ ਤਾਈ ਚੱਕਰ ਜੇ ਤਾਂ ਇਹਨੂੰ ਆਉਂਦੇ ਸੀਗੇ। ਮਾਨਸਿਕ ਰੋਗ ਦੀ ਤਾਂ ਪੁੱਤ ਇਹੀ ਨਿਸ਼ਾਨੀ ਹੈ, ਬੇਚੈਨੀ ਰਹਿਣੀ, ਚੱਕਰ ਆਉਣੇ, ਆਤਮ ਹੱਤਿਆ ਦੇ ਖਿਆਲ। ਸੁਖਪਾਲ ਦੇ ਮਨ 'ਚ ਤਾਂ ਪੁੱਤ ਬਹਿ ਬੈਠ ਗਿਆ ਵੀ ਇਹ ਤੇਰੀ ਮਾਸੀ ਹੈ, ਇਹ ਤਾਂ ਕਿਸੇ ਵੱਡੇ ਹਸਪਤਾਲ 'ਚ ਲਿਜਾਣੀ ਪਊ। ਠੀਕ ਹੈ ਤਾਈ ਲੈ ਚੱਲਾਂਗੇ ਕਿਸੇ ਹਸਪਤਾਲ 'ਚ ਫਿਰ ਸੁਖਪਾਲ ਨੂੰ। ਮੈਂ ਸੁਖਪਾਲ ਨੀ ਬੰਤੀ ਆ ਬੰਤੀ। ਇਹਦਾ ਤਾਂ ਪੁੱਤ ਮੈਨੂੰ ਖਾਸਾ ਹੀ ਵਾਧਾ ਵਧਿਆ ਲੱਗਦਾ, ਇਹ ਤਾਂ ਅੱਜ ਹੀ ਦਾਖਲ ਕਰਾਉਣੀ ਪਊ। ਭੈਣ ਜੀ ਦਾਖਲ ਕਰਕੇ ਫਿਰ ਹੋ ਜੂ ਠੀਕ? ਹਾਂ ਹਾਂ ਹੋ ਜੂ ਠੀਕ। ਇਹ ਗੱਲ ਕਰ, ਹੁਣ ਬਿਜਲੀ ਦੇ ਝਟਕੇ ਜੇ ਦੇਣੇ ਪੈਣਗੇ। ਨਾ ਨਾ ਭੈਣ ਜੀ ਇਹ ਕੰਮ ਨਹੀਂ ਕਰਨਾ, ਜੇ ਮੇਰੀ ਭੈਣ ਸੱਚੀ ਹੋਈ ਫਿਰ ਉਹਨੂੰ ਬਿਜਲੀ ਦੇ ਝਟਕੇ ਸਹਿਣੇ ਪੈਣਗੇ। ਬੇਬੇ ਤੈਨੂੰ ਆਪਦੀ ਭੈਣ ਦਾ ਫਿਕਰ ਤਾਂ ਹੋ ਗਿਆ, ਮੇਰਾ ਨੀ ਫਿਕਰ ਵੀ ਸੁਖਪਾਲ ਨੂੰ ਬਿਜਲੀ ਦੇ ਝਟਕੇ ਸਹਿਣੇ ਪੈਣਗੇ। ਸੁਖਪਾਲ ਨਾ ਭਾਵੇਂ ਗੁੱਸ ਹੋ ਹੀ ਜਾਵੇ। ਹੁਣ ਤੂੰ ਸੁਖਪਾਲ ਕਿਵੇਂ ਬਣ ਗਈ? ਤਾਈ ਮੈਂ ਤਾਂ ਸ਼ੁਰੂ ਤੋਂ ਸੁਖਪਾਲ ਹਾਂ। ਆ ਬੇਬੇ ਮੇਰੇ ਨਾਲ ਬਾਹਰ ਨਜਾਇਜ਼ ਧੱਕਾ ਕਰਦੀ ਤੀ, 1 ਮਿੰਟ ਵੀ ਨਹੀਂ ਟਿੱਕੇ ਬਹਿਣ ਦੀ ਸੀ ਮੈਨੂੰ। ਉਹ ਕਰ ਲੈ ਆਹ ਛੱਡ ਦੇ ਉਹ ਕਰ ਲੈ, ਮੈਂ ਸਾਰਾ ਕੰਮ ਤਾਈ ਆਪ ਕਰਦੀ ਤੀ। ਮੇਰੇ ਬੇਬੇ ਤੋਂ ਮੈਂ ਡੱਕਾ ਨਹੀਂ ਚੜਾਉਂਦੀ ਤੀ, ਫਿਰ ਵੀ ਨਹੀਂ ਮੈਨੂੰ ਟਿਕਣ ਦਿੰਦੀ। ਪਰ ਇਹਨੇ ਮੇਰੇ ਤੇ ਕਦੇ ਤਰਸ ਨਹੀਂ ਕੀਤਾ, ਅੱਕੀ ਹੋਈ ਨਾ ਮੈਂ ਮਾਸੀ ਦਾ ਸਹਾਰਾ ਲਿੱਤਾ। ਸੁਖਪਾਲ ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਪੁੱਤ ਤੇਰੇ ਤੇ ਵੀ ਤੂੰ ਡਰਾਮੇ ਕਰਦੀ ਹੈ। ਭੈਣ ਜੀ ਗਲਤੀ ਤੇਰੀ ਹੈ ਸਾਰੀ। ਭੈਣ ਜੀ ਇਹਨੂੰ ਮਜਬੂਰ ਹੋ ਕੇ ਇਹ ਕੰਮ ਕਰਨਾ ਪਿਆ, ਕੋਈ ਸ਼ੌਂਕ ਤਾਂ ਨਹੀਂ ਸੀ ਇਹ ਕੰਮ ਕਰਨ ਦਾ। ਜਦੋਂ ਭੈਣੇ ਸੁਖਪਾਲ ਘਰ ਦਾ ਸਾਰਾ ਕੰਮ ਕਰਦੀ ਸੀ, ਜੇ ਘੰਟਾ ਅੱਧਾ ਘੰਟਾ ਆਰਾਮ ਲੈ ਲੈਂਦੀ ਫਿਰ ਕੀ ਲੋੜਾ ਹੁੰਦਾ ਸੀ? ਘੰਟਾ ਅੱਧਾ ਘੰਟਾ ਤਾਂ ਇਹ ਤਾਂ ਬਹੁਤ ਟਾਈਮ ਕਹਿਤਾ, ਇਹ ਤਾਂ ਮੈਨੂੰ 1 ਮਿੰਟ ਵੀ ਨਹੀਂ ਡਿੱਗਣ ਦਿੰਦੀ ਸੀ। ਫਿਰ ਤੂੰ ਮੈਨੂੰ ਦੱਸ ਦਿੰਦੀ ਆਹ ਕੰਮ ਕਰਨ ਦੀ ਕੀ ਲੋੜ ਸੀ? ਬਥੇਰੇ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਸੋਨੂੰ, ਤੁਸੀਂ ਆਪਦੇ ਕੰਮ ਦਾ ਜਗਾਉਣੀ ਨਹੀਂ ਮੈਨੂੰ। ਫਿਰ ਵੀ ਗਲਤੀ ਤਾਂ ਤੂੰ ਪੁੱਤ ਕੀਤੀ ਹੈ। ਮੈਂ ਮੰਨਦੀ ਹਾਂ ਤਾਈ ਮੇਰੇ ਤੋਂ ਗਲਤੀ ਹੋਈ ਹੈ, ਮੈਂ ਮਾਫੀ ਮੰਗਦੀ ਹਾਂ ਇਸ ਗੱਲ। ਨਾ ਨਾ ਪੁੱਤ ਗਲਤੀ ਤੇਰੇ ਤੋਂ ਨਹੀਂ ਹੋਈ, ਮੇਰੇ ਤੋਂ ਹੋਈ ਹੈ। ਮੈਂ ਤੇਰੀ ਕਦਰ ਨਹੀਂ ਕਰੀ ਤਾਂ ਹੀ ਤੈਨੂੰ ਆਹ ਕੁਛ ਕਰਨਾ ਪਿਆ। ਕੰਮ ਕੁੰਮ ਤਾਂ ਪੁੱਤ ਮੈਂ ਤੇਰੇ ਨਾਲ ਕਰਾ ਦਿਆ ਕਰੂੰ, ਪਰ ਲੱਤਾਂ ਲੁੱਤਾਂ ਦੀਆਂ ਨਾ ਘਟਾਇਆ ਕਰੀ। ਚੱਲ ਕੋਈ ਗੱਲ ਨਹੀਂ, ਫਿਰ ਕੀ ਗੱਲ ਹੈ ਜੇ ਤੁਸੀਂ ਇਹਦੀਆਂ ਲੱਤਾਂ ਘੁੱਟ ਦੇਂਗੀ। ਚੱਲ ਮਾਸੀ ਫਿਰ ਤਾਈ ਨੂੰ ਚਾਹ ਤਾਂ ਬਣਾ ਲਿਆ। ਬਣਾਉਣੀ ਆ ਭਾਣ ਜੀ, ਕੋਈ ਨਾ ਬਣਾ ਕੇ ਦਿੰਦੀ। ਹਾਂਜੀ ਸਤਿ ਸ਼੍ਰੀ ਅਕਾਲ, ਸਲਾਮ ਅਦਾਬ ਨਮਸਕਾਰ, ਤੁਸੀਂ ਜੁੜੇ ਹੋ ਪਿੰਡੂ ਵਿਰਸਾ ਦੇ ਨਾਲ। ਹੁਣ ਵਾਰੀ ਆ ਕਮੈਂਟ ਵਾਲਿਆਂ ਦੀ, ਜਿਨ੍ਹਾਂ ਨੇ ਸੋਹਣੇ ਸੋਹਣੇ ਕਮੈਂਟ ਕਰਕੇ ਸਾਡੇ ਕੰਮ ਨੂੰ ਐਪਰੀਸ਼ੀਏਟ ਕੀਤਾ। ਸੁਖਮਨ ਔਜਲਾ ਆਸਟ੍ਰੇਲੀਆ, ਕਮਲੇਸ਼ ਸਿੰਘ ਭਵਾਨੀਗੜ੍ਹ, ਦਮਨਪ੍ਰੀਤ ਸ਼ਰਮਾ, ਲੱਖਾ ਸਿੰਘ ਸ਼ੇਰਗਲ, ਚਮਕੌਰ ਸਰਪੰਚ, ਜੂਹੀ ਗਿੱਲ, ਕੁਲਦੀਪ ਢੋਡੀਪੁਰਾ, ਦਵਿੰਦਰ ਢਿੱਲੋਂ, ਪਵਨ ਸਿੱਧੂ, ਗੁਰਮੇਹਰ ਸਿੰਘ ਹਡੌਲੀ, ਗੁਰਮੇਲ ਸਿੰਘ ਢਪਾਲੀ, ਅਜਮੇਰ ਸਿੰਘ ਗੜੀਵਾਲਾ, ਜਸ਼ਨਪ੍ਰੀਤ ਸਿੰਘ ਭੀਖੀ, ਸ਼ਿਆਮਪਾਲ ਮਾਨਸਾ, ਦਵਿੰਦਰ ਕੁਮਾਰ ਬਹਿਲ, ਗੁਰਦੇਵ ਮਦਾਨ, ਜਸ਼ਨ ਸਿੰਧੂ ਅੰਬਰਗੜ੍ਹ, ਐਮ ਪੀ ਬਰਾੜ ਗੋਨਿਆਣਾ, ਜਸ ਲੁਧਿਆਣਾ, ਬਿੰਦਾ ਚੀਮਾ, ਸੁੱਖਾ ਸਿੰਘ ਸਰਾਰੀ, ਮਹਿੰਦਰ ਕੌਰ ਅਤਲਾ, ਗੁਰਮੇਹਰ ਗੁਰੂ, ਅਤਾਉਲਾ ਖਾਨ, ਲਹਿੰਦਾ ਪੰਜਾਬ, ਲੈਲਪੁਰ ਜ਼ਿਲ੍ਹਾ, ਪਿੰਡ ਚੰਚਲ ਸਿੰਘ ਵਾਲਾ ਪਾਕਿਸਤਾਨ, ਗੌਰਵ ਮਦਾਨ, ਬਹੁਤ ਬਹੁਤ ਧੰਨਵਾਦ ਸਾਨੂੰ ਇੰਨਾ ਪਿਆਰ ਦੇਣ ਦੇ ਲਈ। ਜਿਹੜੇ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਨੇ ਉਹ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਲਾਈਕ 'ਤੇ ਫੋਲੋ ਕਰ ਲਓ, ਯੂਟਿਊਬ 'ਤੇ ਸਬਸਕ੍ਰਾਈਬ ਕਰ ਲਓ। ਸ਼ੁਕਰੀਆ ਜੀ, ਮਿਹਰਬਾਨੀ ਸਾਰਿਆਂ ਦੀ।